इत्थे सारे पिंड वासियां दे शमूलियत दे नाल कट्ठे होके अज एक जिहड़ी लाल लकीर मेरा घर मेरे नाम दी शुरुआत जिहड़ी है साडे मानयोग मुख्यमंत्री भगवंत मान जी दी सोच जिहड़ी सीगी कि पंजाब दे हरेक निवासी नूं रेवन्यू डिपार्टमेंट वालों राहत दित्ती जावे और उहदा जिहड़ा जिथे वह बैठे है उहदा डाकूमेंट उहनां कोल पहुंचे। सो उहदे लई जिहड़ा लाल लकीर नूं देखण दा जिहड़ा ड्रोन दे नाल टैक्नोलॉजी दे नाल जिहड़ा अज शुरुआत की गई है ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਸ਼ੇਰਗੜ੍ਹ ਤੋਂ ਅੱਜ ਪਹਿਲੇ ਦਿਨ ਸ਼ੁਰੂਆਤ ਹੈ। ਇਹ ਡੈਫੀਨੇਟਲੀ ਇਹ ਟੈਕਨੋਲੋਜੀ ਦੇ ਨਾਲ ਅਸੀਂ ਜਲਦ ਹੀ ਲੋਕਾਂ ਦੇ ਘਰ ਮੇਰੇ ਨਾਮ ਦਾ ਡਾਕੂਮੈਂਟ ਪਜਾਵਾਂਗੇ ਔਰ ਉਹਨਾਂ ਨੂੰ ਖੁਸ਼ੀਆਂ ਉਹਨਾਂ ਦੇ ਘਰ 'ਚ ਪਹੁੰਚੇਗੀਆਂ। ਜਦੋਂ ਕਿਉਂਕਿ ਅਸੀਂ ਦੇਖਦੇ ਹਾਂ ਅਮੂਮਨ ਅਸੀਂ ਘਰ ਦੀ ਆਪਣੀ ਰਜਿਸਟਰੀ ਕੋਲ ਜ਼ਮੀਨ ਲੈਂਦੇ ਹਾਂ ਜ਼ਿਆਦਾ ਖਰੀਦਦੇ ਹਾਂ ਅਸੀਂ ਕਈ ਵਾਰ ਉਹਨੂੰ ਪੜ੍ਹ ਪੜ੍ਹ ਕੇ ਦੇਖਦੇ ਹਾਂ ਲੈ ਵੀ ਮੇਰੇ ਨਾਮ ਹੋ ਗਈ ਹੈ ਜੇ ਬੈਂਕ ਦੀ ਪਾਸਬੁੱਕ ਵੀ ਹੋਵੇ ਅਸੀਂ ਉਹਨੂੰ ਵੀ ਦੇਖਦੇ ਹਾਂ ਵੀ ਮੇਰੇ ਨਾਮ ਹੋਈ ਹੈ। ਸੋ ਇਹ ਬੜਾ ਖੁਸ਼ੀ ਦਾ ਮੌਕਾ ਹੋਣਾ ਔਰ ਇਹ ਵਿਜ਼ਨ ਜਿਹੜਾ ਹੈ आम आदमी पार्टी के सुप्रीमो अरविंद केजरीवाल जी का और मानयोग मुख्यमंत्री भगवंत मान जी का जिदा लोगों तक हरेक सहूलियत पहुँचाई जाएगी। ਜਿਵੇਂ ਸਰ ਪੂਰ ਟੋਟਲ ਪੰਜਾਬ ਦੇ ਵਿੱਚ ਕਿੰਨਾ ਰਕਬਾ ਹੈ ਜਿਸ ਦਾ ਲੋਕ ਫਾਇਦਾ ਲੈ ਸਕਣਗੇ? 12,000 ਤੋਂ ਕਰੀਬ ਸਾਡੇ ਕੋਲ ਪਿੰਡ ਹੈ ਪੰਜਾਬ ਦੇ ਵਿੱਚ ਔਰ ਜਿੱਥੇ ਡਾਟੇ ਦੀ ਲੋੜ ਪਏਗੀ ਜਿੱਥੇ ਲੋੜ ਪਏਗੀ ਉੱਥੇ ਡਰੋਨ ਉੱਥੇ ਕਰਵਾਏਗੀ। ਚਲੋ 12,000 ਪਿੰਡ ਤਾਂ ਹੈਗੇ ਲੇਕਿਨ ਡਾਟਾ ਕਿੰਨਾ ਅਪਰੋਕਸੀਮੇਟ ਡਾਟਾ ਦੇ ਉੱਪਰ ਸਾਰਾ ਡਿਪੈਂਡ ਹੈ ਨਾ ਵੀ ਕਿੰਨਾ ਡਾਟਾ ਦੇ ਕਿੰਨੇ ਲੋਕਾਂ ਨੂੰ ਫਾਇਦਾ ਮਿਲੇਗਾ ਉਹ ਤਾਂ ਡਾਟਾ ਹੋਣਾ ਚਾਹੀਦਾ। ਜਿਹੜਾ ਹੁਸ਼ਿਆਰਪੁਰ 'ਚ 1318 ਪਿੰਡ ਹੈਗੇ ਆ ਜ਼ਿਲ੍ਹੇ ਦੇ ਹਰੇਕ ਜ਼ਿਲ੍ਹੇ ਜਿੱਦਾਂ ਆਪਣੇ ਆਪਣੇ ਕੁਝ ਜਿਹੜੇ ਪਿੰਡ ਬੇਚਰਾਗ ਹੁੰਦੇ ਆ ਜਿਨ੍ਹਾਂ 'ਚ ਆਬਾਦੀ ਨਹੀਂ ਹੁੰਦੀ ਇਸ ਕਰਕੇ ਐਗਜੈਕਟ ਜਿਹੜਾ ਡਾਟਾ ਉਹ ਇਕੱਲੇ ਇਕੱਲੇ ਜ਼ਿਲ੍ਹੇ ਦਾ ਜਿਹੜਾ ਉਹ ਇਦਾਂ ਉਹ ਜੇ ਡਾਟਾ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ ਲੋੜ ਪਏਗੀ ਤੁਹਾਨੂੰ ਭੇਜ ਦਿਆਂਗੇ। ਕੱਲ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਬਿਆਨ ਦਿੱਤਾ ਵੀ ਬੇਸ਼ੱਕ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣ ਦੀ ਗੱਲ ਕੀਤੀ ਜਾ ਰਹੀ ਲੇਕਿਨ ਜੋ ਹਸਰੀਕ ਦਾ ਪੰਜਾਬ 'ਚੋਂ ਨਸ਼ਾ ਖਤਮ ਹੋਣ ਨਹੀਂ ਹੋਏਗਾ ਤੁਸੀਂ ਇਹਨਾਂ ਸਹਿਮਤ ਹੋ? ਕੈਪਟਨ ਸਾਹਿਬ ਦੀ ਨੀਅਤ ਨਹੀਂ ਸੀਗੀ ਕਰਨ ਦੀ ਇਹ ਨਸ਼ਾ ਕਿਉਂਕਿ ਜਿਨ੍ਹਾਂ ਨੇ ਨਸ਼ਾ ਨੂੰ ਖਤਮ ਕਰਨ ਦੇ ਲਈ ਐਕਚੁਅਲ ਕੰਮ ਨਹੀਂ ਕੀਤਾ ਕੈਪਟਨ ਸਾਹਿਬ ਦੀ ਸਰਕਾਰ ਨੇ ਮੈਂ ਕਹਿ ਸਕਦਾ ਕੈਪਟਨ ਸਾਹਿਬ ਨੂੰ ਇਸ ਬਿਆਨ ਦੇਣ ਤੋਂ ਪਹਿਲਾਂ ਬੜੇ ਉਹਨਾਂ ਦਾ ਲੰਬਾ ਅਰਸਾ ਉਹਨਾਂ ਨੇ ਰਾਜਨੀਤੀ ਦੇ ਵਿੱਚ ਔਰ ਉਹਨਾਂ ਦਾ ਬੜਾ ਵੱਡਾ ਉਹ ਆਧਾਰ ਹੈਗਾ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਉਹ ਕੀ ਕਹਿ ਰਹੇ ਆ ਉਹਨਾਂ ਨੂੰ ਚਾਹੀਦਾ ਨਾਲ ਆ ਕੇ ਨਸ਼ਾ ਖਤਮ ਕਰਨਾ ਕਿਉਂਕਿ ਉਹਨਾਂ ਦੀ ਸਰਕਾਰ ਫੇਲਿਅਰ ਰਹੀ ਗੈਂਗਸਟਰ ਉਹਨਾਂ ਦੇ ਰਾਜ ਦੇ ਵਿੱਚ ਪਲੇ ਮੈਂ ਗੱਲ ਕਹਿ ਸਕਦਾ ਜਰਾ ਨਜ਼ਰ ਮਾਰਨ ਕੈਪਟਨ ਸਾਹਿਬ ਆਪਣੇ ਕਾਰਜਕਾਲ ਦੇ ਉੱਤੇ ਬਰਗਾੜੀ ਕਾਨੂੰ ਲੈ ਕੇ ਕੱਲ੍ਹ ਇੱਕ ਸੈਨੇਟ ਸਾਹਮਣੇ ਆਇਆ ਵੀ ਕੱਲ੍ਹ ਉਹਨਾਂ ਦਾ ਸਰਕਾਰ ਵੱਲੋਂ ਇੱਕ ਜਿਹੜਾ ਰੋਸ ਮਾਰਚ ਆ ਉਹ ਧਰਨਾ ਚੱਕਣ ਦੀ ਕੋਸ਼ਿਸ਼ ਕੀਤੀ ਗਈ ਹੈ ਲੱਗਦਾ ਉਹਨਾਂ ਨੇ ਕਿਹਾ ਐਲੀਗੇਸ਼ਨ ਆ ਵੀ ਸਰਕਾਰ ਇਨਸਾਫ ਨਹੀਂ ਦਵਾ ਪਾਈ ਸ਼ਾਇਦ ਇਸੇ ਕਰਕੇ ਬਲ ਦਾ ਪ੍ਰਯੋਗ ਕਰ ਰਹੀ ਹੈ। ਬਿਲਕੁਲ ਇਹ ਜਿਹੜੀ ਮੂਵਮੈਂਟ ਹੈਗੀ ਕੋਈ ਇੱਦਾਂ ਦੀ ਮੂਵਮੈਂਟ ਹੈ ਉਹ ਸਿਰਫ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕਿਉਂਕਿ ਅੱਜ ਜਿਹੜਾ ਓਪੋਜੀਸ਼ਨ ਹੈ ਡਰੀ ਪਈ ਹੈ ਇਹ ਜਿੰਨੇ ਇਹਨਾਂ ਦਾ ਲੀਡਰ ਹੈ ਇਹਨਾਂ ਨੂੰ ਜੇਲ੍ਹ ਜਾਣ ਦਾ ਡਰ ਹੈ ਇਹਨਾਂ ਦੇ ਕੱਚੇ ਚਿੱਠੇ ਸਾਹਮਣੇ ਆ ਰਹੇ ਆ ਤਾਂ ਫਿਰ ਕੋਈ ਨਾ ਕੋਈ ਇੱਦਾਂ ਦਾ ਇੰਸੀਡੈਂਟ ਕੋਈ ਇੱਦਾਂ ਦੀ ਗੱਲ ਨਹੀਂ ਸਰਕਾਰ ਬਰਗਾੜੀ ਕਾਂਡ ਦੇ ਉੱਤੇ ਪੂਰਨ ਤੌਰ 'ਤੇ ਇਨਸਾਫ ਦੇਣ ਦੇ ਵਿੱਚ ਤਿਆਰ ਬੈਠੀ ਆ ਨਿਸ਼ਚਿੰਤ ਰਹੋ ਤੁਸੀਂ। ਸਰਕਾਰ ਨੇ ਗੱਲ ਕੀਤੀ ਸੀ ਵੀ ਅਸੀਂ 4 ਦਿਨਾਂ ਦੇ ਵਿੱਚ ਇਨਸਾਫ ਦਵਾਵਾਂਗੇ ਹੁਣ ਤਾਂ 6 ਮਹੀਨੇ ਦੇ ਚਾਰ ਦਿਨਾਂ ਦੇ ਵਿੱਚ ਸਰਕਾਰ ਉਹਨੂੰ ਇਨਸਾਫ ਦਵਾਉਣ ਲਈ ਜੋ ਵੀ लीगल मैटर है उन्होंने निपटा रही है तुझे निश्चिंत रहियो। अपनी फैमिली की हेल्थ से नो कॉम्प्रोमाइज पिए सिर्फ साफ सुथरा और केमिकल अशुद्धियों से मुक्त पानी समर्थ आरो वाटर प्योरिफायर शुद्ध पियो स्वस्थ जियो।